ਹੈਲੋ ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਦਿਮਾਗ ਦਾ ਕੀੜਾ ਅੱਜ ਕੱਲ੍ਹ ਬਹੁਤ ਜ਼ਿਆਦਾ ਬਿਮਾਰੀ ਚੱਲ ਰਹੀ ਹੈਗੀ ਹੈ ਨਾ। ਅਫਵਾਹਾਂ ਬਹੁਤ ਉੱਡ ਰਹੀਆਂ ਨੇ ਵੀ ਦਿਮਾਗ ਦਾ ਕੀੜਾ ਮਿੱਟੀ ਦੇ ਵਿੱਚੋਂ ਜਾਂਦਾ, ਦਿਮਾਗ ਦਾ ਕੀੜਾ ਫੁੱਲ ਗੋਭੀ ਦੇ ਵਿੱਚੋਂ, ਬੰਦ ਗੋਭੀ ਦੇ ਵਿੱਚੋਂ ਜਾਂਦਾ। ਅੱਜ ਮੈਂ ਤੁਹਾਨੂੰ ਇਸ ਦੀ ਹੈ ਨਾ ਹਕੀਕਤ ਦੱਸਣ ਲੱਗੀ ਹਾਂ। ਦੇਖੋ, ਮੈਂ ਪਹਿਲਾਂ ਵੀ ਕਹਿੰਦੀ ਹੁੰਦੀ ਹਾਂ ਵੀ ਮੈਂ ਕੋਈ ਡਾਕਟਰ ਨਹੀਂ ਹੈਗੀ, ਪਰ ਮੈਨੂੰ ਨੌਲੇਜ ਪਰਮਾਤਮਾ ਨੇ ਇੰਨੀ ਬਖਸ਼ੀ ਹੈਗੀ ਕਿ ਜਿਹੜਾ ਇਹ ਹੈ ਨਾ ਦਿਮਾਗ ਦਾ ਕੀੜਾ, ਇਹ ਮੈਂ 11-12 ਸਾਲ ਦੀ ਸੀ ਜਦੋਂ ਤੋਂ ਮੈਨੂੰ ਇਸ ਚੀਜ਼ ਦਾ ਪਤਾ ਹੈਗਾ, ਪਰ ਹੁਣ ਜ਼ਿਆਦਾ ਤੋਂ ਹੀ ਇਹ ਅਫਵਾਹਾਂ ਜੀ ਉੜਨ ਲੱਗ ਗਈਆਂ। ਮੈਂ ਸੋਚਿਆ ਵੀ ਆਪਣੇ ਫਰੈਂਡ ਨੂੰ ਇਸ ਬਾਰੇ ਦੱਸ ਦੇ ਵੀ ਇਹ ਕੀ ਚੀਜ਼ ਹੈਗੀ। ਦੇਖੋ, ਕਈ ਬੱਚਿਆਂ ਨੂੰ ਨਾ ਬਚਪਨ ਤੋਂ ਹੀ ਇਹ ਮਾਤਾ ਦੇ ਗਰਭ ਦੇ ਵਿੱਚ ਵੀ ਹੈ ਨਾ ਹੋ ਜਾਂਦਾ ਕਿ ਉਹਦੇ ਦਿਮਾਗ ਦੇ ਵਿੱਚ ਕਿਸੇ ਨਾ ਕਿਸੇ ਚੀਜ਼ ਦੀ ਘਾਟ ਕਾਰਨ ਹੈ ਨਾ ਕੋਈ ਨਾ ਕੋਈ ਇਨਫੈਕਸ਼ਨ ਹੋ ਜਾਂਦੀ ਹੈਗੀ, ਤੇ ਉਹਦੇ ਦਿਮਾਗ ਦੇ ਵਿੱਚ ਨਾ ਇੱਦਾਂ ਉਹਨੂੰ ਫੀਲ ਹੁੰਦਾ ਰਹਿੰਦਾ ਵੀ ਜਿਵੇਂ ਕੀੜਾ ਹੈਗਾ ਉਹ ਪਾਗਲਾਂ ਵਾਂਗੂ, ਜਿੱਦਾਂ ਕਿ ਮੈਂਟਲ ਆਪਾਂ ਕਹਿ ਦਿੰਦੇ ਹਾਂ ਬੱਚਾ ਕਰਦਾ ਹੈ ਨਾ, ਉੱਦਾਂ ਉਹ ਕਰਦਾ ਰਹਿੰਦਾ ਹੈਗਾ, ਤੇ ਸਾਰਾ ਦਿਨ ਨਾ ਇੱਦਾਂ ਆਪਣੇ ਸਿਰ ਨੂੰ ਹਨਾ, ਜਦੋਂ ਥੋੜਾ ਜਿਹਾ ਵੱਡਾ ਹੁੰਦਾ ਇੱਦਾਂ ਆਪਣੇ ਸਿਰ ਨੂੰ ਕੁੱਟੀ ਜਾਂਦਾ ਨਾ। ਮੈਂ 10-12 ਸਾਲ ਦੀ ਸੀ, ਮੇਰੇ ਨਾਨਕੀ ਨਾ ਰਸਤੇ ਦੇ ਵਿੱਚ ਘਰ ਆਉਂਦਾ ਹੁੰਦਾ ਸੀ, ਉਹਨਾਂ ਦਾ ਬੇਟਾ ਹੁੰਦਾ ਸੀਗਾ, ਉਹ ਨਾ ਆਪਦੇ ਸਿਰ ਨੂੰ ਨਾ ਇੱਦਾਂ ਇੱਦਾਂ ਕੁੱਟੀ ਜਾਂਦਾ ਹੁੰਦਾ, ਨਾਲੇ ਕਹੀ ਜਾਂਦਾ ਹੁੰਦਾ ਮੰਮਾ ਕੀੜਾ, ਮੰਮਾ ਕੀੜਾ, ਮੰਮਾ ਕੀੜਾ ਨਾ। ਕਾਫੀ ਵੱਡਾ ਸੀਗਾ ਉਹ, ਹੋਊਗਾ ਉਦੋਂ ਉਹ 18-19 ਸਾਲ ਦਾ, ਤੇ ਮੈਂ ਛੋਟੀ ਹੁੰਦੀ ਸੀ, ਮੈਂ ਉਹਦੀਆਂ ਨਕਲਾਂ ਕਰਨ ਲੱਗ ਜਾਂਦੀ, ਮੈਂ ਵੀ ਕਰੀ ਜਾਂਦੀ ਮੰਮਾ ਕੀੜਾ, ਮੰਮਾ ਕੀੜਾ ਹਨਾ ਇੱਦਾਂ, ਤੇ ਮੈਨੂੰ ਫਿਰ ਮੰਮਾ ਸਮਝਾਉਂਦੇ ਵੀ ਪੁੱਤ ਆਏ ਨਹੀਂ ਕਰਦੇ ਹੁੰਦੇ ਹਨਾ, ਵੀ ਇਹਨੂੰ ਤਾਂ ਬੇਚਾਰੇ ਨੂੰ ਬਿਮਾਰੀ ਹੈ। ਫਿਰ ਉਸ ਟਾਈਮ ਨੇ ਤੋਂ ਮੇਰੇ ਦਿਮਾਗ ਦੇ ਵਿੱਚ ਸੀ ਵੀ ਇਹ ਚੀਜ਼ ਹੁੰਦੀ ਕੀ ਹੈ, ਉਸ ਟਾਈਮ ਮੈਨੂੰ ਪਤਾ ਚੱਲਿਆ ਵੀ ਇਹ ਗਰਭ ਤੋਂ ਹੀ ਇੱਦਾਂ ਦਾ ਹੈਗਾ। ਤੇ ਇਸ ਚੀਜ਼ ਬਾਰੇ ਹਨਾ ਜਿਉਂ ਜਿਉਂ ਮੈਂ ਵੱਡੀ ਹੋਈ ਮੇਰੇ ਦਿਮਾਗ ਦੇ ਵਿੱਚ ਇਹ ਗੱਲ ਚੱਲਦੀ ਰਹੀ ਵੀ, ਕਿਉਂਕਿ ਮੈਨੂੰ ਹੁਣ ਵੀ ਆਦਤ ਹੈਗਾ ਕੋਈ ਵੀ ਮੈਨੂੰ ਬਿਮਾਰੀ ਦਾ ਪਤਾ ਲੱਗਦਾ ਤਾਂ ਮੈਂ ਉਹਦੀ ਹੱਦ ਦੇ ਮਤਲਬ ਕਿ ਜੜ ਤੱਕ ਜਾਣ ਦੀ ਜ਼ਰੂਰ ਕੋਸ਼ਿਸ਼ ਕਰ ਦਿੰਦੀ ਹਾਂ ਵੀ ਕਿਉਂ ਕਿੱਥੋਂ ਕਿਵੇਂ ਹੋਈ ਹੈ ਨਾ। ਉਹ ਬਾਲ ਦੀ ਖੱਲ ਨਿਕਾਲਣ ਵਾਲਾ ਕੰਮ ਹੈ ਮੇਰਾ। ਤੇ ਬਾਅਦ ਦੇ ਵਿੱਚ ਨਾ ਜਦੋਂ ਮੈਂ ਵੱਡੀ ਹੋਈ ਪੜ੍ਹਦੀ ਰਹੀ ਹੈ ਨਾ, ਸਾਇੰਸ ਦੇ ਵਿੱਚ ਵੀ ਪੜ੍ਹਿਆ, ਤੇ ਉਸ ਤੋਂ ਬਾਅਦ ਆਪਣੇ ਫਰੈਂਡ ਵੀ ਹੈ ਨਾ ਸਰਕਲ ਦੇ ਵਿੱਚ ਜਾਂ ਕਿਤੋਂ ਹੋਰ ਨੌਲੇਜ ਮਿਲੀ ਮੈਨੂੰ ਹੈ ਨਾ, ਇੱਦਾਂ ਮੈਂ ਜ਼ਰੂਰ ਉਹ ਇਕੱਠੀ ਕਰੀ, ਅੱਜ ਮੈਂ ਤੁਹਾਨੂੰ ਦੱਸਦੀ ਹਾਂ ਵੀ ਜਿਹੜਾ ਚਲੋ ਉਹ ਦਿਮਾਗ ਦਾ ਵਾਲਾ ਕੀੜਾ ਬਚਪਨ ਤੋਂ ਹੈ ਨਾ ਆਪਦੀ ਮਾਂ ਦੇ ਪੇਟ ਦੇ ਵਿੱਚੋਂ ਹੀ ਉਹ ਲੈ ਕੇ ਆਉਂਦੇ ਨੇ ਬੱਚੇ, ਉਹ ਅਲੱਗ ਗੱਲ ਹੈਗੀ। ਦੇਖੋ, ਇਹਦਾ ਇਲਾਜ ਬਿਲਕੁਲ ਵੀ ਨਹੀਂ ਮਤਲਬ ਕਿ ਨਾਮੁਮਕਿਨ ਹੀ ਲਾ ਲਓ ਤੁਸੀਂ, ਜੇ ਅਗਰ ਹੈਗਾ ਤਾਂ ਬਹੁਤ ਮਹਿੰਗਾ ਹੈ ਨਾ, ਹਰ ਇੱਕ ਨਹੀਂ ਕਰਵਾ ਸਕਦਾ। ਜਿਹੜਾ ਇਹ ਦਿਮਾਗ ਦਾ ਕੀੜਾ ਹੈਗਾ, ਇਹਦੀ ਹੈ ਨਾ ਮੇਨ ਕਾਰਨ ਆਪਣੇ ਜਿਹੜੇ ਪਾਲਤੂ ਜਾਨਵਰ ਨੇਗੇ ਇਹ ਨੇਗੇ, ਤੁਸੀਂ ਹੈ ਨਾ ਸਰਚ ਕਰਕੇ ਦੇਖ ਸਕਦੇ ਹੋ, ਤੁਹਾਨੂੰ ਗੂਗਲ ਤੋਂ ਮਿਲ ਜਾਏਗਾ ਹੈ ਨਾ। ਜਿਹੜੇ ਪਾਲਤੂ ਜਾਨਵਰ ਆਪਾਂ ਬਿੱਲੀਆਂ, ਕੁੱਤੇ, ਮੱਝਾਂ, ਕੱਟੇ, ਮਤਲਬ ਕਿ ਜਿਹੜੇ ਵੀ ਆਪਾਂ ਰੱਖਦੇ ਹਾਂ ਨਾ, ਜਿਹੜੇ ਆਪਾਂ ਉਹਨਾਂ ਜ਼ਿਆਦਾਤਰ ਇਹ ਕੁੱਤੇ ਅਤੇ ਬਿੱਲੀ ਦੇ ਵਿੱਚ ਹੈ ਨਾ ਕਾਫੀ ਪਾਇਆ ਜਾਂਦਾ ਹੈਗਾ। ਕੁੱਤਾ ਜਿਹੜਾ ਬਿੱਲੀ ਆ ਨਾ, ਉਹਦੇ ਮਤਲਬ ਕਿ ਇੱਕ ਅਜਿਹਾ ਕੀੜਾ ਹੁੰਦਾ ਹੈਗਾ ਮੂੰਹ ਦੇ ਵਿੱਚ, ਜਿਹੜੇ ਉਹਦੇ ਨੱਕ ਦੇ ਵਿੱਚ ਜਾਂ ਮੂੰਹ ਦੇ ਵਿੱਚ ਤੁਸੀਂ ਲਗਾ ਲਓ ਵੀ, ਜਦੋਂ ਹੈ ਨਾ ਇਨਸਾਨ ਉਹਦੇ ਟੱਚ ਦੇ ਵਿੱਚ ਜਾਂਦਾ ਹੈਗਾ, ਉਹ ਕਈ ਵਾਰੀ ਇਨਸਾਨ ਦੇ ਨੱਕ ਰਾਹੀਂ ਨਾ ਉਹਦੇ ਦਿਮਾਗ ਦੇ ਵਿੱਚ ਚਲਿਆ ਜਾਂਦਾ ਹੈਗਾ। ਤੇ ਉਹਦਾ ਇਲਾਜ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਨਾਮੁਮਕਿਨ ਹੀ ਹੈ, ਅਗਰ ਕੋਈ ਜ਼ਿਆਦਾ ਪੈਸਾ ਦੇ ਕੇ ਕਰਵਾ ਸਕਦਾ ਤਾਂ ਕਰਵਾ ਸਕਦਾ, ਕਿਉਂਕਿ ਪਹਿਲਾਂ ਪਹਿਲਾਂ ਤਾਂ ਉਹਦਾ ਪਤਾ ਨਹੀਂ ਲੱਗਦਾ, ਫਿਰ ਜਦੋਂ ਦਿਮਾਗ ਨੂੰ ਖਾਣ ਲੱਗ ਜਾਂਦਾ ਉਸ ਟਾਈਮ ਉਸ ਚੀਜ਼ ਦਾ ਹੈ ਨਾ ਪਤਾ ਲੱਗਦਾ ਹੈਗਾ। ਦੇਖੋ, ਮੈਂ ਅਕਸਰ ਕਹਿੰਦੀ ਹੁੰਦੀ ਹਾਂ ਵੀ ਹੈ ਨਾ ਜਿਹੜੀ ਵੀ ਮੈਂ ਗੱਲ ਕਰਦੀ ਹਾਂ ਮੈਂ ਉਹ ਤੱਥ ਦੇ ਆਧਾਰ ਤੇ ਕਰਦੀ ਹਾਂ, ਇੱਦਾਂ ਨਹੀਂ ਹੈਗਾ ਵੀ ਉਈ ਕਿਤੋਂ ਸੁਣੀ ਸੁਣਾਈ ਮੈਂ ਤੁਹਾਨੂੰ ਹੈ ਨਾ ਗੱਲ ਇਹ ਕਰਤੀ। ਤੁਸੀਂ ਗੂਗਲ ਤੇ ਜਾਂ ਕਿਸੇ ਡਾਕਟਰ ਨਾਲ ਕਿਤੋਂ ਵੀ ਸਲਾਹ ਕਰਕੇ ਹੈ ਨਾ ਇਸ ਚੀਜ਼ ਨੂੰ ਦੇਖ ਸਕਦੇ ਹੋ ਵੀ ਇਹ ਸੱਚ ਹੈਗਾ ਕਿ ਨਹੀਂ ਹੈਗਾ। ਤੇ ਦੇਖੋ, ਜਿਹੜੇ ਪਾਲਤੂ ਜਾਨਵਰ ਨੇ ਆਪਾਂ ਉਹਨਾਂ ਨਾਲ ਹੈ ਨਾ ਜ਼ਿਆਦਾ ਪਿਆਰ ਕਰਦੇ ਹਾਂ, ਅੱਜ ਕੱਲ੍ਹ ਤਾਂ ਮੰਜਿਆਂ ਤੇ ਬੈੱਡਾਂ ਤੇ ਆਪਾਂ ਨਾਲ ਲੈ ਕੇ ਪੈਂਦੇ ਹਾਂ ਉਹਨਾਂ ਨੂੰ, ਤੇ ਜਦੋਂ ਉਹਦੇ ਨਾਲ ਆਪਾਂ ਮੂੰਹ ਲਵੇ ਹੈ ਨਾ ਮੂੰਹ ਲਾਉਣੇ ਆਪਾਂ ਸਪਰਸ਼ ਕਰਦੇ ਹਾਂ ਤਾਂ ਆਪਣੇ ਨੱਕ ਰਾਹੀਂ ਉਹ ਜਿਹੜਾ ਦਿਮਾਗ ਦਾ ਕੀੜਾ ਹੈਗਾ ਆਪਣੇ ਦਿਮਾਗ ਦੇ ਵਿੱਚ ਜਾਂਦਾ ਤੇ ਉਹ ਦਿਮਾਗ ਨੂੰ ਖੋਖਲਾ ਕਰਨ ਲੱਗ ਜਾਂਦਾ ਹੈਗਾ। ਤੇ ਇਹਦਾ ਇਲਾਜ ਤੁਹਾਨੂੰ ਮੈਂ ਪਹਿਲਾਂ ਹੀ ਕਹਿ ਕੇ ਹਟਿਆ ਵੀ ਹਰ ਇੱਕ ਦੇ ਵੱਸ ਦੇ ਵਿੱਚ ਨਹੀਂ ਹੈਗਾ, ਤਾਂ ਮੇਰੀ ਸਾਰਿਆਂ ਨੂੰ ਹੱਥ ਬੰਨ ਕੇ ਬੇਨਤੀ ਹੈ ਕਿ ਜਦੋਂ ਵੀ ਤੁਸੀਂ ਆਪਦੇ ਪਾਲਤੂ ਕਿਸੇ ਜਾਨਵਰ ਨੂੰ ਹਨਾ ਪਿਆਰ ਕਰਦੇ ਹੋ, ਉਹਦੇ ਲਵੇ ਜਾਂਦੇ ਹੋ, ਉਹਨੂੰ ਨਵਾਉਣੇ ਧਮਾਉਣੇ ਹੋ ਜਾਂ ਚਲੋ ਆਪਾਂ ਰੱਖੇ ਹੋਏ ਨੇ ਹਨਾ ਅੰਦਰ, ਤਾਂ ਥੋੜੀ ਜਿਹੀ ਕੇਅਰ ਨਾਲ ਹਨਾ ਆਪਦਾ ਜਿਹੜਾ ਫੇਸ ਹੈ ਜਦੋਂ ਵੀ ਤੁਸੀਂ ਉਹਦੇ ਮੂੰਹ ਕੋਲੇ ਲੈ ਕੇ ਜਾਣਾ ਤਾਂ ਇਹਨੂੰ ਥੋੜਾ ਜਿਹਾ ਕਵਰ ਕਰੋ, ਨੱਕ ਨੂੰ ਖਾਸ ਕਰਕੇ ਕਵਰ ਕਰਕੇ ਜਾਓ। ਤੇ ਬਸ ਮੈਨੂੰ ਤਾਂ ਜਿੱਥੋਂ ਤੱਕ ਨੌਲੇਜ ਹੈ ਨਾ ਇਹ ਹੈਗੀ ਹੈ, ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਹੈ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ, ਤੇ ਅੱਗੇ ਅੱਗੇ ਆਪਣੇ ਚੈਨਲ ਨੂੰ ਹੈ ਨਾ
ਜ਼ਰੂਰ ਤੁਸੀਂ ਨੇ ਦੱਸਣਾ ਵੀ ਇਸ ਵੀਡੀਓ ਦਾ ਤੁਹਾਨੂੰ ਕੀ ਹੋਇਆ, ਕਮੈਂਟ ਦਾ ਬਾਕਸ ਦੇ ਵਿੱਚ ਮੈਂ ਜ਼ਰੂਰ ਦੱਸਣਾ ਵੀ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ। ਅਤੇ ਆਪਣੇ ਚੈਨਲ ਦਾ ਨਾਮ ਮਾਂ ਕਿਆ ਪਿਆਰ ਔਰ ਬਲੌਗ ਹੈ, ਤਾਂ ਪਲੀਜ਼ ਸਬਸਕ੍ਰਾਈਬ ਕਰਨਾ। ਅਤੇ ਆਪਣੇ ਚੈਨਲ 'ਤੇ ਤੁਹਾਨੂੰ ਇੱਦਾਂ ਦੀਆਂ ਨਾ ਬਹੁਤ ਸਾਰੀਆਂ ਵੀਡੀਓ ਮਿਲਣਗੀਆਂ ਜਿਹੜੀਆਂ ਕਿ ਸਿਰਫ ਨੌਲੇਜ ਅਤੇ ਖਾਣੇ ਦੇ ਤੱਥ ਦੇ ਆਧਾਰ 'ਤੇ ਹੀ ਨੇਗੀਆਂ, ਹੋਰ ਕੋਈ ਇੱਦਾਂ ਦੀ ਵੀਡੀਓ ਨਹੀਂ ਹੋਵੇਗੀ। ਤਾਂ ਹੁਣ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।